Come here.
अरे मलिक वाह। ਵੈਲਕਮ ਬੈਕ ਜਨਾਬ। ਅਸਲਾਮ ਵਾਲੇਕੁਮ। ਇਹ ਸਾਡਾ ਅੱਜ ਦਾ ਸਵੇਰ ਦਾ ਨਾਸ਼ਤਾ ਹੈਗਾ। ਇਹ ਸ਼ੱਕਰ ਦੇ ਉੱਤੇ ਮੱਖਣ ਪਾਇਆ। ਇਹ ਦੇਸੀ ਅੰਡੇ ਨੇ, ਮੱਖਣ ਦੇ ਵਿੱਚ ਬਣੇ ਨੇ। ਇਹ ਘਰ ਦਾ ਬਣਿਆ ਅਚਾਰ ਅਤੇ ਇਹ ਪਰਾਠੇ ਮਾਸ਼ਾਅੱਲਾ ਕਿੰਨੇ ਪਰਾਠੇ ਨੇ। ਇਹ ਇਨਸ਼ਾਅੱਲਾ ਅੱਲਾ ਦੇ ਹੁਕਮ ਨਾਲ ਸਾਰੇ ਹੀ ਮੁਕਾ ਦੇਣੇ ਨੇ। ਕਿਆ ਨਾਸ਼ਤਾ ਹੈ ਮਾਸ਼ਾਅੱਲਾ। ਲਓ ਜੀ, ਤਾਜ਼ਾ ਮੱਖਣ।